सो हैलो एवरीवन, माय नेम इज़ प्रवीण कुमार। सो एक बार फिर आप तुहाडे सामने हाजिर होएंगे एक नवा लैक्चर लैके। सो इस लैक्चर दे विच आपां एसएसटी दा एक पर्टिकुलर टॉपिक देखांगे, एक सब्जेक्ट है जिहड़ा कि एसएसटी दे अंडर आउंदा, ज्योग्राफी। ज्योग्राफी जिहनूं आपां कहिंदे आ पंजाबी दे विच भूगोल। सो इह तुहाडी क्लास है जिहड़ी भूगोल दी फस्ट क्लास रहिण वाली होगी। सो इह जिहड़ी फस्ट क्लास आ इस दे विच आपां ओनली इंट्रोडक्शन देखांगे कि आपां ज्योग्राफी दे विच की कुछ पढ़ना गा, इहदे अंडर की कुछ आउंदा गा। ओके, सो इह तां आपां नूं सभ नूं पता कि ज्योग्राफी दे विच की करदे आ, आपां अर्थ नूं देखदे हांगे, अर्थ दी स्टडी करदे हांगे। लेकिन अपने माइंड दे विच आपां जिहड़ी क्लास अज लावांगे, इस क्लास दे विच तुहाडे माइंड दे विच क्वेश्चन जनरेट होणगे कि अपना अर्थ बणिया किवें, बारिश क्यों होंदी हैगी। ओके, सो इदा ही अपने अर्थ के अंदर की कुछ हैगा, ठीक है, एटमोसफेयर के किदा गा, तो अपनी गलैक्सी ने जो आसमान हैगा, आप देखते हैं यूनीवर्स आ, यूनीवर्स के की कुछ आ, ये सारे जो क्वेश्चन तुहाडे जनरेट होणगे। तो जिहड़ी अपनी फरदर क्लासेज होणगियां, उन्हां क्लासेज दे विच जिहड़े तुहाडे क्वेश्चन जनरेट होए हैगे माइंड दे विच अज इंट्रोडक्शन दे विच, उन्हां दे आपां आंसर सोल्व करांगे। ओके, सो फस्ट तुहाडे कोल अज आपां ज्योग्राफी देखदे हां। सो ज्योग्राफी स्टार्ट करन तों पहलां आपां नूं पता होना चाहीदा गा कि जो आपां पढ़ रहे हैंगे उस चीज़ दा मीनिंग की आ। सो पहला गल आ कि मीनिंग पता होगा तो आपां नूं की होगा, इहदे नाल अपना इंट्रस्ट क्रिएट होगा। सो हमेशा कुछ भी आपां पढ़दे हां, आपां नूं पहला उहदे बारे पता होना चाहीदा गा, तां कि अपना इंट्रस्ट क्रिएट हो सके। अगर इंट्रस्ट क्रिएट होगा तो आपां नूं उह चीज़ां बहुत ईजीली समझ आउणगियां। ज्योग्राफी तो बच्चे भजदे हैगे, लेकिन सब तो ईजी सबजैक्ट भी ज्योग्राफी ही है। SST दे विच अगर देखा जाए सब तो ईजी सबजैक्ट ज्योग्राफी आ, क्योंकि अगर आपां पॉलिटिकल देखते हैं उहदे विच आपां नूं चीज़ां याद करनियां पैंदियां। हिस्टरी दे विच आपां नूं राजे महाराजे किहड़ियां लड़ाइयां लड़ियां, सीक्वेंस वाइज सारा कुछ आपां नूं याद करना पैंदा। लेकिन ज्योग्राफी दे विच आपां नूं कुछ भी याद नहीं करना। ओके, ये अज पल्ले बन लो गल, आपां कुछ भी याद नहीं करना ज्योग्राफी दे विच। क्यों नहीं करना? क्योंकि ज्योग्राफी दे विच आपां टर्म समझांगे, जिहड़ी चीज़ आपां नूं समझ आएगी तां उहनूं याद करन दी लोड़ है नहीं गी। एग्जाम्पल देखो, हुण यूनीवर्स आ, अपना पूरा ब्रह्मंड हैगा, यूनीवर्स किवें बणिया इह आपां समझांगे कि बणिया किवें, किहड़ियां थ्यूरियां आईआं, किहड़ियां थ्यूरियां दित्तियां, ठीक है। सो बारिश आ, बदल आ, फॉर्मेशन बदलों की किमें होंगी हैगी, बदलों की फॉर्मेशन किमें होंगी, प्लस बदल पानी क्यों सड़ते हैं थले, बारिश क्यों होंगी है, ये चीज़ आप समझांगे। कंडेंसेशन होंगी हैगी, ठीक है, अर्थ तो पानी उपर जाता है, उपरों थले आ वाटर सर्कल, ये चीज़ आप समझांगे। अपना अर्थ हैगा, ठीक है, अर्थ हैगा जिहड़ा कि वह क्यों घूमता, दिन रात क्यों बनते हैं, सीजन क्यों बनते हैं, दिन के अपने 24 घंटे ही क्यों होंगे ने, यह सारिया चीज़ा आप समझने वाली हैं, ठीक है। सो आप कह सकते हैं कि जो ज्योग्राफी आ यह एक साइंस का टॉपिक आ। ओके, एक साइंस का सब्जैक्ट हैगा, ता ही आप अगर कोई मास्टर करता ना ज्योग्राफी दे विच, अपने इंडिया दे विच बहुत यूनिवर्सिटियां ने जिहड़े कि अपनी ज्योग्राफी सब्जैक्ट दे विच जिहड़े मास्टर करदे आ उहनां नूं MSc कह दिंदे आ, मास्टर ऑफ साइंस, ठीक है। कई दे विच आपां MA भी कह दिंदे हैगे, कई यूनिवर्सिटी दे विच MA भी कह दिंदे हैगे, ते कईआं विच MSc भी कह दिंदे आ। MA दा मतलब हुंदा हैगा मास्टर ऑफ आर्ट्स ते मास्टर ऑफ साइंस। ते मास्टर ऑफ साइंस क्यों कहिंदे हैगे, उहनां दा मनणा गा कि जिहड़े अपने ਆਪਾਂ ਜੋਗ੍ਰਾਫੀ ਦੇ ਵਿੱਚ ਕੁਛ ਵੀ ਪੜ੍ਹਦੇ ਹਾਂਗੇ ਉਹਨਾਂ ਨੂੰ ਪ੍ਰੂਵ ਕਰਨਾ ਪੈਂਦਾ, ਠੀਕ ਹੈ। ਅਗਰ ਆਪਾਂ ਦੇਖੋ ਬਿਗ ਬੈਂਗ ਥਿਊਰੀ ਹੋਈ ਆ, ਠੀਕ ਹੈ, ਆਪਣਾ ਜਿਵੇਂ ਆਹ ਯੂਨੀਵਰਸ ਆ, ਸੋ ਯੂਨੀਵਰਸ ਦੀ ਜਿਹੜੀ ਫੋਰਮੇਸ਼ਨ ਹੋਈ ਹੈਗੀ, ਸੋ ਇਹਨੂੰ ਪ੍ਰੂਵ ਕਰਿਆ, ਪਹਿਲਾਂ ਕਿਸੇ ਨੇ ਥਿਊਰੀ ਦਿੱਤੀ ਫਿਰ ਉਸ ਚੀਜ਼ ਨੂੰ ਪ੍ਰੂਵ ਕਰਿਆ, ਠੀਕ ਹੈ। ਬਾਰਿਸ਼ ਕਿਵੇਂ ਹੁੰਦੀ ਆ, ਕਿਸੇ ਨੇ ਥਿਊਰੀ ਦਿੱਤੀ ਉਹਦੇ ਪਿੱਛੇ ਸਟੱਡੀ ਕਰੀ ਉਹਨੂੰ ਪ੍ਰੂਫ ਕਰਿਆ। ਓਕੇ, ਸੋ ਇਸ ਤਰ੍ਹਾਂ ਹੀ ਆਪਾਂ ਜਿਹੜਾ ਵੀ ਟੋਪਿਕ ਪੜ੍ਹਨਾ ਸਾਰੀਆਂ ਚੀਜ਼ਾਂ ਨੂੰ ਪ੍ਰੂਫ ਕਰਨਾ ਪੈਂਦਾ। ਅਰਥਕੁਇਕ ਕਿਉਂ ਆਉਂਦਾ ਗਾ, ਵੈਲਕੈਨੋ ਕਿਉਂ ਅਰਪਟ ਹੁੰਦੀ ਹੈ, ਇਹ ਸਾਰੀਆਂ ਚੀਜ਼ਾਂ ਪ੍ਰੂਫ ਕਰੀਆਂ ਗਈਆਂ, ਥਿਊਰੀਆਂ ਦਿੱਤੀਆਂ ਹੋਈਆਂ ਗੀਆਂ, ਇਹਨਾਂ ਦੇ ਪਿੱਛੇ ਲੌਜੀਕਲ ਆ ਗਾ। ਹਿਸਟਰੀ ਵਾਂਗੂ ਨਹੀਂ ਹੈਗਾ ਕਿ ਇਹ ਚੀਜ਼ਾਂ ਘਟੀਆਂ ਤਾਂ ਆਪਾਂ ਨੂੰ ਉਹ ਯਾਦ ਕਰਨੀਆਂ ਪੈਣਗੀਆਂ, ਠੀਕ ਹੈ। ਉਹ ਆਪਾਂ ਨੂੰ ਲਰਨ ਕਰਨੀਆਂ ਪੈਂਦੀਆਂ, ਆਪਾਂ ਨੂੰ ਰੱਟੇ ਲਾਉਣੇ ਪੈਂਦੇ ਹੈਗੇ, ਲੇਕਿਨ ਇਹਦੇ ਵਿੱਚ ਆਪਾਂ ਸਮਝਣਾ ਪਊਗਾ, ਬਹੁਤ ਈਜ਼ੀ ਆ, ਬਸ ਇੱਕ ਇੱਕ ਕਰਕੇ ਤੁਸੀਂ ਚੀਜ਼ਾਂ ਸਮਝਦੇ ਜਾਇਓ ਪਿਆਰ ਨਾਲ, ਠੀਕ ਹੈ। ਸੋ ਫਸਟ ਆਪਾਂ ਦੇਖ ਰਹੇ ਹਾਂ ਜੋਗ੍ਰਾਫੀ ਦਾ ਮੀਨਿੰਗ ਕੀ ਹੁੰਦਾ ਗਾ। ਓਕੇ, ਰਫ ਕਰ ਦਈਏ ਇਹਨੂੰ। ਸੋ ਜਿਹੜੀ ਜੋਗ੍ਰਾਫੀ ਆ, ਜੋਗ੍ਰਾਫੀ ਆਪਣਾ ਦੋ ਵਰਡਸ ਨੂੰ ਲੈ ਕੇ ਬਣਿਆ ਹੋਇਆ, ਜੀਓ ਪਲੱਸ ਗ੍ਰਾਫੀ, ਠੀਕ ਹੈ। ਸੋ ਇੱਥੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਜੀਓ ਪਲੱਸ ਗ੍ਰਾਫੀ, ਠੀਕ ਹੈ। ਸੋ ਜੀਓ ਦਾ ਮਤਲਬ ਹੁੰਦਾ ਅਰਥ,
ਜੀਓ ਦਾ ਮਤਲਬ ਹੁੰਦਾ ਅਰਥ ਆਪਣੀ ਪ੍ਰਿਥਵੀ ਆਪਣੀ ਧਰਤੀ, ਠੀਕ ਹੈ, ਤੇ ਸਟੱਡੀ ਗ੍ਰਾਫੀ ਦਾ ਮਤਲਬ ਹੁੰਦਾ ਸਟੱਡੀ। ਸੋ ਗ੍ਰਾਫੀ ਦਾ ਮਤਲਬ ਹੁੰਦਾ ਸਟੱਡੀ, ਕਿ ਕਿਸੇ ਚੀਜ਼ ਨੂੰ ਪੜ੍ਹਨਾ, ਓਕੇ, ਕਿਸੇ ਚੀਜ਼ ਨੂੰ ਪੜ੍ਹਨਾ। ਸੋ ਆਪਣੇ ਜੋਗ੍ਰਾਫੀ ਸਬਜੈਕਟ ਦੇ ਨਾਮ ਦੇ ਵਿੱਚ ਹੀ, ਉਸਦੇ ਨੇਮ ਦੇ ਵਿੱਚ ਹੀ ਆਪਣਾ ਪੂਰੀ ਡੈਫੀਨੇਸ਼ਨ ਕਲੀਅਰ ਹੁੰਦੀ ਹੈਗੀ। ਸੋ ਜੀਓਗ੍ਰਾਫੀ ਦਾ ਮਤਲਬ ਆ ਦਾ ਸਟੱਡੀ ਆਫ ਅਰਥ, ਠੀਕ ਹੈ। ਸੋ ਇਹਦਾ ਮਤਲਬ ਕੀ ਬਣਦਾ ਹੈਗਾ, ਸਟੱਡੀ ਆਫ ਅਰਥ, ਸਟੱਡੀ ਆਫ ਅਰਥ, ਕਿ ਧਰਤੀ ਦਾ ਅਧਿਐਨ ਕਰਨਾ, ਧਰਤੀ ਦਾ ਅਧਿਐਨ ਕਰਨਾ ਕਿ ਧਰਤੀ ਦੇ ਵਿੱਚ ਕੀ ਕੁਛ ਹੈਗਾ। ਧਰਤੀ ਦੇ ਅਧਿਐਨ ਤੋਂ ਦੇਖੋ, ਪਹਿਲਾਂ ਦੇਖੋ ਧਰਤੀ ਦਾ ਅਧਿਐਨ ਕਰਨਾ। ਸੋ ਆਪਣੀ ਜਿਹੜੀ ਧਰਤੀ ਆ ਉਹਦਾ ਅਧਿਐਨ ਕਿਹੜੇ ਕਿਹੜੇ ਰੂਪ ਦੇ ਵਿੱਚ ਕਰਦੇ ਹਾਂ, ਇਹ ਤੁਹਾਡਾ ਇੱਕ ਮਾਡਲ ਹੈਗਾ। ਦੇਖੋ ਇਹ ਆਪਣਾ ਧਰਤੀ ਦਾ ਮਾਡਲ ਆ, ਓਕੇ। ਸੋ ਇਹਦੇ ਵਿੱਚ ਆਪਾਂ ਕਿਸ ਕੀ ਚੀਜ਼ਾਂ ਪੜ੍ਹਾਂਗੇ, ਠੀਕ ਹੈ, ਇਸ ਦਾ ਆਪਾਂ ਅਧਿਐਨ ਕਰਨਾ ਨਾ। ਲੋਕਲ ਇਹ ਬਿਲਕੁਲ ਨਹੀਂ ਹੈਗਾ ਕਿ ਆਪਾਂ ਇਕੱਲੇ ਇਹ ਚੀਜ਼ ਪੜ੍ਹਾਂਗੇ। ਜਿਹੜਾ ਆਪਣਾ ਅਰਥ ਆ ਇਹ ਇੱਕ ਗੋਲਾ ਟਾਈਪ ਆ, ਗੋਲਾ ਕਹਿ ਦਿੰਦੇ ਹਾਂ ਆਪਾਂ ਇਹਨੂੰ, ਵੈਸੇ ਅੰਡਾਕਾਰ ਹੁੰਦੀ ਹੈ ਆਪਣੀ, ਠੀਕ ਹੈ, ਧਰਤੀ ਹੈ ਜਿਹੜੀ ਕਿ ਅੰਡਾਕਾਰ ਆ, ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਨਹੀਂ ਹੈਗੀ, ਸਰਕਲ ਨਹੀਂ ਹੈਗੀ, ਓਕੇ। ਸੋ ਜਿਹੜੀ ਇਹ ਧਰਤੀ ਹੈਗੀ ਇਹਦਾ ਆਪਾਂ ਸਟੱਡੀ ਕਰਨੀ ਆ, ਓਕੇ। ਸੋ ਫਸਟ ਸਟੱਡੀ ਆਪਾਂ ਤਿੰਨ ਪਾਰਟ ਦੇ ਵਿੱਚ ਕਰਾਂਗੇ। ਫਸਟ ਇੱਕ ਤਾਂ ਜਿਹੜਾ ਅਰਥ ਆ ਇਹ ਪੂਰਾ ਅਰਥ ਆ, ਇਹਦੇ ਬਾਰੇ ਪੜ੍ਹਾਂਗੇ ਕਿ ਜਿਹੜਾ ਅਰਥ ਦੇ ਉੱਪਰ ਜਿਹੜੀ ਲੈਂਡ ਆ ਉੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਆ ਜਾਂਦੀਆਂ, ਠੀਕ ਹੈ। ਸੈਕਿੰਡ ਜਿਹੜਾ ਆਪਣਾ ਅਰਥ ਆ, ਅਰਥ ਤੋਂ ਬਾਹਰ, ਅਰਥ ਤੋਂ ਬਾਹਰ ਜਿਹੜਾ ਕਿ ਆਪਣਾ ਐਟਮੋਸਫੇਅਰ ਆ, ਪਲੱਸ ਜਿੱਥੇ ਆਪਣਾ ਸੋਲਰ ਸਿਸਟਮ ਆ, ਪਲੱਸ ਯੂਨੀਵਰਸ ਜਿੱਥੇ ਯੂਨੀਵਰਸ ਦੇ ਵਿੱਚ ਸੋਲਰ ਸਿਸਟਮ ਆ, ਗਲੈਕਸੀ ਹੈਗੀਆਂ ਉਸ ਅਰਥ ਤੋਂ ਬਾਹਰ, ਠੀਕ ਹੈ। ਸੋ ਇਹ ਅਰਥ ਆ, ਅਰਥ ਤੋਂ ਉੱਪਰ ਜਾਂਦੇ ਹਾਂ ਤਾਂ ਆਪਣਾ ਐਟਮੋਸਫੇਅਰ ਆਉਂਦਾ ਗਾ, ਯੂਨੀਵਰਸ ਆਉਂਦਾ ਗਾ, ਸੋਲਰ ਸਿਸਟਮ ਆਉਂਦਾ, ਉਹਦੇ ਬਾਰੇ ਪੜ੍ਹਾਂਗੇ। ਸੈਕਿੰਡ ਕੀ, ਜਿਹੜੇ ਅਰਥ ਦੇ ਉੱਪਰ ਜਿਹੜੀਆਂ ਕਿ ਆਪਣੀਆਂ ਆਕ੍ਰਿਤੀਆਂ ਨੇ, ਜਿਹੜੀਆਂ ਐਕਟੀਵਿਟੀ ਹੁੰਦੀਆਂ ਨੇ, ਫਿਜ਼ੀਕਲ ਫੀਚਰ ਹੁੰਦੇ ਨੇ, ਉਹਨਾਂ ਬਾਰੇ ਪੜ੍ਹਾਂਗੇ। ਅਤੇ ਥਰਡ ਚੀਜ਼ ਪੜ੍ਹਾਂਗੇ ਅਰਥ ਦੇ ਅੰਦਰ, ਇਹ ਅਰਥ ਆ ਨਾ ਇਹ ਬਾਹਰੋਂ, ਇਹਦੇ ਅੰਦਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਠੀਕ ਹੈ। ਅਰਥ ਦੀ ਫੋਰਮੇਸ਼ਨ ਕਿਵੇਂ ਹੋਈ ਹੈਗੀ, ਕ੍ਰਸਟ, ਮੈਂਟਲ ਕੋਰ, ਠੀਕ ਹੈ, ਪਲੱਸ ਇਹ ਤਿੰਨ ਚੀਜ਼ਾਂ ਕਰਕੇ ਆਪਣੀ ਹੋਈ ਹੈ। ਕੋਰ ਅੰਦਰ ਇੱਕ ਛੋਟਾ ਜਿਹਾ ਗੋਲਾ, ਉਦੋਂ ਬਾਅਦ ਆਪਣੀ ਲੇਅਰ ਆਉਂਦੀ ਹੈਗੀ ਕ੍ਰਸਟ, ਮੈਂਟਲ, ਫਿਰ ਇਸ ਤੋਂ ਬਾਅਦ ਆਉਂਦੀ ਹੈ ਆਪਣੀ ਫਸਟ ਲੇਅਰ ਆ ਜਿਹੜੀ ਕਿ ਕ੍ਰਸਟ, ਠੀਕ ਹੈ। ਸੋ ਇਹ ਫੋਰਮੇਸ਼ਨ ਦੇਖਾਂਗੇ ਆਪਾਂ, ਅਰਥ ਦੀ ਫੋਰਮੇਸ਼ਨ ਕਿੱਦਾਂ ਹੋਈ ਆ, ਪਲੱਸ ਜਿਹੜਾ ਕਿ ਆਪਣੀ ਵੈਲਕੈਨੋ, ਜਿਹੜੀਆਂ ਜਵਾਲਾਮੁਖੀਆਂ ਇਰਪਟ ਹੁੰਦੀਆਂ, ਜਵਾਲਾਮੁਖੀਆਂ ਫਟਦੀਆਂ ਨੇ, ਉਹ ਅਰਥ ਦੇ ਅੰਦਰੋਂ ਹੀ ਫਟਦੀਆਂ ਨੇ ਨਾ। ਸੋ ਬਾਹਰ ਆ ਕੇ ਤਾਂ ਉਹਨਾਂ ਦਾ ਮਲਬਾ ਨਿਕਲਦਾ ਹੈਗਾ, ਲਾਵਾ ਨਿਕਲਦਾ। ਸੋ ਇਹ ਸਾਰੀ ਚੀਜ਼ ਆਪਾਂ ਕਿਹਦੇ ਵਿੱਚ ਪੜ੍ਹਾਂਗੇ, ਦ ਸਟੱਡੀ ਆਫ ਅਰਥ, ਠੀਕ ਹੈ। ਸੋ ਕੀ ਦੱਸਿਆ ਮੈਂ ਤੁਹਾਨੂੰ, ਤਿੰਨ ਚੀਜ਼ਾਂ ਦੱਸੀਆਂ ਸਟੱਡੀ ਆਫ ਅਰਥ ਦੇ ਵਿੱਚ, ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸੀਆਂ ਆਪਾਂ ਕੀ ਕੁਛ ਪੜ੍ਹਨਾ ਸਟੱਡੀ ਆਫ ਅਰਥ ਦੇ ਵਿੱਚ। ਸੋ ਜਿਹੜਾ ਇਹ ਆਪਣਾ ਅਰਥ ਆ, ਠੀਕ ਹੈ, ਅਰਥ ਨੂੰ ਦੋ ਪਾਰਟ ਦੇ ਵਿੱਚ ਡਿਵਾਈਡ ਕਰਿਆ ਹੋਇਆ ਹੈਗਾ। ਕਰਕ ਰੇਖਾ ਦੋ ਪਾਰਟ ਦੇ ਵਿੱਚ ਆਪਣੇ ਅਰਥ ਨੂੰ ਡਿਵਾਈਡ ਕਰਦੀ ਆ, ਸੋਰੀ, ਕਰਕ ਰੇਖਾ ਨਹੀਂ, ਭੂ ਮੱਧਿਆ ਰੇਖਾ ਕਹਿੰਦੇ ਹਾਂ ਉਹਨੂੰ, ਕਰਕ ਰੇਖਾ ਤਾਂ ਆਪਣੇ ਇੰਡੀਆ ਦੇ ਵਿੱਚੋਂ ਨਿਕਲਦੀ ਆ। ਸੋ ਭੂ ਮੱਧਿਆ ਰੇਖਾ ਜਿਹੜੇ ਆਪਣੀ ਇੰਡੀਆ ਨੂੰ ਦੋ ਪਾਰਟ ਦੇ ਵਿੱਚ ਡਿਵਾਈਡ ਕਰਦੀ ਹੈਗੀ, ਇੱਕ ਨੂੰ ਆਪਾਂ ਕਹਿ ਦਿੰਦੇ ਨੌਰਥ, ਇੱਕ ਨੂੰ ਕਹਿ ਦਿੰਦੇ ਆਪਾਂ ਸਾਊਥ, ਠੀਕ ਹੈ। ਸੋ ਹੁਣ ਦੇਖੋ ਇਹ ਤਾਂ ਆਪਣਾ ਹੋ ਗਿਆ ਸਾਰਾ ਅਰਥ, ਇਹ ਸਾਰਾ ਅਰਥ ਹੋ ਗਿਆ ਨਾ। ਸੋ ਇੱਕ ਤਾਂ ਤਿੰਨ ਚੀਜ਼ਾਂ ਪੜ੍ਹਾਂਗੇ, ਇੱਕ ਤਾਂ ਅਰਥ ਦਾ ਅਪ ਪੜ੍ਹਾਂਗੇ ਯੂਪੀ, ਇੱਕ ਤਾਂ ਆਪਾਂ ਅਰਥ ਦਾ ਅਪ ਪੜ੍ਹਾਂਗੇ ਕਿ ਆਪਾਂ ਧਰਤੀ ਤੋਂ ਉੱਪਰ ਜਾਂਦੇ ਹੈਗੇ, ਆਪਣਾ ਕੀ ਕੁਛ ਆਉਂਦਾ ਹੈਗਾ, ਐਟਮੋਸਫੇਅਰ ਆਉਂਦਾ, ਯੂਨੀਵਰਸ ਆਉਂਦਾ, ਸੋਲਰ ਸਿਸਟਮ ਆਉਂਦਾ, ਗਲੈਕਸੀਜ਼ ਆਉਂਦੀਆਂ ਨੇ, ਓਕੇ। ਇੱਕ ਤਾਂ ਆਪਾਂ ਇਹ ਚੀਜ਼ ਪੜ੍ਹਾਂਗੇ। ਸੈਕਿੰਡ ਜਿਹੜਾ ਅਰਥ ਦੇ ਅੰਦਰ ਹੈਗਾ, ਇੰਟਰਨਲ ਕਹਿ ਦਾਂਗੇ, ਜਾਂ ਫਿਰ ਆਪਾਂ ਕਹਿ ਦਿੰਦੇ ਲੈਂਡ, ਜਿਹੜੇ ਲੈਂਡ ਦੇ ਉੱਪਰ ਜਿਹੜੇ ਵੀ ਆਪਣੇ ਫਿਜ਼ੀਕਲ ਫੀਚਰਸ ਨੇ, ਫਿਜ਼ੀਕਲ ਫੀਚਰ ਕਿਹੜੇ ਹੋ ਗਏ, ਚਾਹੇ ਉਹ ਹੋ ਗਏ ਆਪਣੇ ਮਾਊਂਟੇਨਸ, ਰਿਵਰ, ਪਲੈਟੂਜ਼, ਠੀਕ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਇਹਦੇ ਵਿੱਚ ਨਾ ਮੇਨ ਆਪਣੀ ਜਿਹੜੀ ਲੈਂਡ ਹੈ, ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਪੜ੍ਹਾਂਗੇ, ਤਿੰਨ ਚਾਰ ਚੀਜ਼ਾਂ ਜਿਹਦੇ ਵਿੱਚ ਮੈਂ ਤੁਹਾਨੂੰ ਲਿਖਾਉਣਾ ਗਾ। ਇੱਕ ਤਾਂ ਆਪਣਾ ਆਜੂਗਾ ਐਟਮੋਸਫੇਅਰ, ਤਾਂ ਉਹਦੇ ਵਿੱਚ ਆਜੂ ਆਪਣਾ, ਹੈ ਨਾ। ਇੱਕ ਤਾਂ ਆਜੂ ਆਪਣੀ ਲੈਂਡ, ਬਾਇਓ, ਹਾਈਡਰੋ, ਹਾਈਡਰੋ ਹੁੰਦਾ ਆਪਣਾ ਵਾਟਰ, ਠੀਕ ਹੈ, ਲੈਂਡ, ਬਾਇਓ ਅਤੇ ਹਾਈਡਰੋ, ਠੀਕ ਹੈ। ਇਹ ਤਿੰਨ ਚੀਜ਼ਾਂ ਆਪਾਂ ਇਹਦੇ ਵਿੱਚ ਪੜ੍ਹਾਂਗੇ ਕਿ ਪਾਣੀ ਦੀ ਫੋਰਮੇਸ਼ਨ ਕਿਵੇਂ ਹੁੰਦੀ ਆ, ਪਾਣੀ ਕਿਵੇਂ ਬਣਿਆ, ਪਾਣੀ ਦਾ ਮਤਲਬ ਕਿ ਬਾਰਿਸ਼ ਕਿਵੇਂ ਹੁੰਦੀ ਆ, ਇਹ ਸਾਰਾ ਕੁਝ ਹਾਈਡਰੋ ਦੇ ਵਿੱਚ ਆਜੂਗਾ, ਬਾਇਓ ਦੇ ਵਿੱਚ ਆਜੂਗਾ, ਆਪਣੀ ਲਿਵਿੰਗ ਥਿੰਗਸ ਅਤੇ ਨੋਨ ਲਿਵਿੰਗ ਥਿੰਗਸ, ਜਿਹਨੇ ਕਿ ਇੱਕ ਜਗ੍ਹਾ 'ਤੇ ਰਹਿੰਦੀਆਂ ਨੇ, ਜਿੱਥੇ ਸਾਰੀਆਂ ਚੀਜ਼ਾਂ ਆਪਣੀਆਂ ਰਹਿੰਦੀਆਂ ਨੇ, ਇਕੋ ਸਿਸਟਮ ਕਹਿ ਦਿੰਦੇ ਨੇ। ਅਤੇ ਲੈਂਡ, ਕਿ ਲੈਂਡ ਦੀ ਫੋਰਮੇਸ਼ਨ ਕਿਵੇਂ ਹੁੰਦੀ ਆ, ਸੋਇਲ ਕਿਵੇਂ ਬਣੀ ਹੈਗੀ, ਸੋ ਕ੍ਰਸਟ, ਮੈਂਟਲ, ਕੋਰ, ਇਹ ਆਪਾਂ ਥਰਡ ਪਾਰਟ ਦੇ ਵਿੱਚ ਪੜ੍ਹਾਂਗੇ ਕਿ ਜਿਹੜਾ ਆਪਣਾ ਅਰਥ ਆ, ਅਰਥ ਦੀ ਫੋਰਮੇਸ਼ਨ ਕਿਵੇਂ ਹੁੰਦੀ ਆ, ਫਾਰਮੇਸ਼ਨ ਆਫ
अर्थ के अर्थ के अंदर की चीज़ें अपनियां समाइया हुई ने, अर्थ के अंदर क्रस्ट मेंटल कोर है जिहड़े कि वह किवें बनिया, उन्होंने कि चीज़ें आदि ने, इतों क्वेश्चन फ्रेम अपना हों। ओके सो हूँ ये चीज़ें आप अर्थ के पढ़निया ने। दो मिनट होल्ड पानी पी लिए। इनू आप कह सकते हैं कि डाउन फर्स्ट तुहाडा ए हो गया, सैकेंड अपना लैंड वाला पोर्शन हो गया, तो थर्ड अपना हो गया डाउन कि अर्थ के अंदर की है। ओके सो ये तीन चीज़ा आप पढ़निया ने। ओके सो हूँ नैक्सट देखते हैं आप। सो नैक्सट देखो, जदों आप स्टडी कर लगते हैं ज्योग्राफी की, सो ज्योग्राफी की स्टडी करने तो पहला आपां तीन चार चीज़ा पता होने चाहिए कि इस चीज़ की स्टडी नूं की कहने हैं। फर्स्ट आप देखते हैं ये मेन अपने चार चीज़ा होंदिया ने ज्योग्राफी के मेन चार चीज़ों की स्टडी होंगी है, वो लिख लियो, इतों क्वेश्चन भी अपना डायरैक्ट ही फ्रेम हो सकता। सो फर्स्ट अपने को आती है कॉस्मोलॉजी। कॉस्मोलॉजी फिर अपने को आती है जियोमॉर्फोलॉजी। थर्ड अपने को आती है क्लाइमेटोलॉजी। तो फोर्थ अपने को आती है ओशनोलॉजी। ओशन होंगे अपने समुद्र, समुद्रा की स्टडी भी, लेकिन समुद्र की स्टडी तो आपको बहुत घट क्वेश्चन घट गई, आपको घट प्रश्न ही नहीं आते, उदो आपको कोई क्वेश्चन फ्रेम नहीं होगा। पी एस टेट देने जाओगे तुम या फिर अपना कोई भी कॉम्पिटेटिव एग्जाम देने जाने पंजाब के, उत्थे अपना ओशनोलॉजी तो क्वेश्चन नहीं आता। ओके सो जो कॉस्मोलॉजी होंगे, कॉस्मोलॉजी का मतलब जिथे भी वर्ड लॉजी लग गया ना, जिथे भी वर्ड लॉजी लग गया यदा मतलब होंगे स्टडी, यदा मतलब होंगे स्टडी। ओके सो जिथे भी वर्ड लॉजी लग गया यदा मतलब होंगे स्टडी। हूँ कॉस्मो का मतलब होंगे गा ब्रह्मांड, कॉस्मो का मतलब होंगे यूनीवर्स, कि इतने आप पढ़ा द स्टडी ऑफ यूनीवर्स, कि अपने ब्रह्मांड की स्टडी बारे पढ़ा, तो आप स्टार्ट भी इतों ही करा, आप स्टार्ट भी ब्रह्मांड तो ही करा। ठीक है सो सैकेंड आ गया अपना जियोमॉर्फोलॉजी। जियोमॉर्फोलॉजी का मतलब हो गया इंटरनल अर्थ, इंटरनल अर्थ अंदरूनी धरती, कि जिहड़ी अपनी धरती आ ब्रह्मांड दे विच सोलर सिस्टम दे विच एक अपना प्लैनेट आ, एक अर्थ आ, उस अर्थ दे उपर जिहड़ी भी अपनी एक्टिविटी होंदी आ, जिहड़ी भी अपने फिजिकल फीचर होंदे ने, जिहड़े भी अपने ह्यूमन फीचर होंदे ने, ठीक है, वह सारा कुछ आपां किहदे विच पढ़ांगे, इंटरनल अर्थ दे विच पढ़ांगे। सो थर्ड अपना आ गया क्लाइमेटोलॉजी। क्लाइमेट दा तुहानूं पता ही हैगा, क्लाइमेट दे विच की पढ़ांगे आपां, क्लाइमेट बारे ही पढ़ांगे, जलवायु बारे पढ़ांगे, वैदर बारे पढ़ांगे, कि जिहड़े कि अपने धरती का अपना क्लाइमेट आ वह क्यों वधदा क्यों घटदा, जिहड़ी हवावां चलदियां ने, जिहड़ी एयर चलदियां ने, हाई प्रैशर लो प्रैशर, सारा कुछ आपां क्लाइमेटोलॉजी दे विच पढ़ांगे। सो फोर्थ अपना आ गया ओशनलॉजी। ओशनोलॉजी की होंगे गा कि ये आप जे अपने सी ने, जे अपने समुद्र ने, इन्हों की स्टडी बारे पढ़ते हैं, लेकिन आप ओशनोलॉजी नहीं पढ़ा, क्योंकि ओशनोलॉजी तो क्वेश्चन फ्रेम नहीं होंगे। ओके पी एच टेट के अज तक ओशनोलॉजी तो क्वेश्चन फ्रेम नहीं होया। ओके सो हूँ आप मेन यह तीन चीज़ा ही पढ़ा। ओके मेन आप तीन चीज़ा ही पढ़ा, तो एक अपना जिड़ी कि ज्योग्राफी आ, ज्योग्राफी दो तरीके पढ़ी जाती है, एक तो पढ़ी जाती है सिस्टमैटिक ढंग, सिस्टमैटिक कि सब तो पहला की होया, सब तो पहला अपना यूनीवर्स बनया ना, सब तो पहला यूनीवर्स बनया। सो एक तो अपनी पढ़ी जाती है सिस्टमैटिक तरीके कि पहला पहला की होया, इस तो बाद की होया, इस तो बाद की होया, इदा पढ़ते हैं। तो सैकेंड की है जी कि अपनी ज्योग्राफी पढ़ी जाती है कि रीजनल तरीके एरिया वाइज, कि और पहला आप इंडिया पढ़ लें, फिर जो आप कह सकते हैं आप वर्ल्ड का कोई होर देश पढ़ लिया, फिर इदा हो सकता गा कि अपना कोई एक कॉन्टीनेंट कर लिया, अज एशिया कर लिया, कल यूरोप कर लिया, फिर आस्ट्रेलिया कर लिया, फिर अपना अमेरिका कर लिया, ठीक है, या फिर अपना इदा हो सकता एक पर्टिकुलर रीजन चक के, एक पर्टिकुलर एरिए चक के। दूजा तरीका यही है, लेकिन अपना फर्स्ट तरीका जरा सिस्टमैटिक तरीके, सो आप भी सिस्टमैटिक तरीके पढ़ा, सब तो बेस्ट तरीका गा ज्योग्राफी पढ़न का। ओके सो फर्स्ट आप सिस्टमैटिक तरीके, जो आप ज्योग्राफी का फर्स्ट पोर्शन है जरा कॉस्मोलॉजी आप पिक करते हैं, कॉस्मो कॉस्मोलॉजी का आप एक स्टार्ट ही करा, बिल्कुल एंड तक नहीं जावे, क्योंकि यह भी थोड़ा पार्ट बहुत बड़ा। ओके सो कॉस्मोलॉजी के अगर देखा जाए आप कितने रहने, कॉस्मोलॉजी आप स्टार्ट कर रहे हैं,
ਪਹਿਲਾਂ ਇੱਕ ਕੁਸ਼ਚਨ ਆ, ਆਪਾਂ ਕਿੱਥੇ ਰਹਿੰਦੇ ਹਾਂਗੇ? ਆਪਾਂ ਕਿੱਥੇ ਰਹਿ ਰਹੇ ਹਾਂਗੇ? ਵਿਲੇਜ ਦੇ ਵਿੱਚ ਰਹਿ ਰਹੇ ਹਾਂ, ਇੱਕ ਡਿਸਟ੍ਰਿਕਟ ਦੇ ਵਿੱਚ ਰਹਿ ਰਹੇ ਹਾਂਗੇ, ਕਹਿ ਸਕਦੇ ਹਾਂ ਆਪਾਂ ਕਿੱਥੇ ਰਹਿ ਰਹੇ ਹਾਂ? ਪੰਜਾਬ ਦੇ ਵਿੱਚ। ਉਰੇ ਮੈਂ ਲਿਖ ਲੈਣਾ ਆਪਾਂ ਕਿੱਥੇ ਰਹਿ ਰਹੇ ਹਾਂਗੇ, ਪੰਜਾਬ ਦੇ ਵਿੱਚ ਰਹਿ ਰਹੇ ਹਾਂ। ਪੰਜਾਬ ਆਪਣਾ ਕਿੱਥੇ ਹੈਗਾ? ਇੰਡੀਆ ਦੇ ਵਿੱਚ। ਸੋ ਅਗਰ ਇੰਡੀਆ ਦੇਖਿਆ ਜਾਵੇ, ਇੰਡੀਆ ਕਿੱਥੇ ਹੈਗਾ? ਇੰਡੀਆ ਆਪਣਾ ਹੈਗਾ ਗਾ ਏਸ਼ੀਆ ਦੇ ਵਿੱਚ। ਓਕੇ, ਅਤੇ ਆਪਣਾ ਏਸ਼ੀਆ ਕਿੱਥੇ ਹੈਗਾ? ਏਸ਼ੀਆ ਆਪਣਾ ਆਉਂਦਾ ਵਰਲਡ ਦੇ ਵਿੱਚ। ਅਤੇ ਵਰਲਡ ਕਿੱਥੇ? ਆਪਣਾ ਅਰਥ ਦੇ ਉੱਪਰ। ਅਤੇ ਅਰਥ ਕਿੱਥੇ? ਆਪਣਾ ਅਰਥ ਆਪਣਾ ਹੈਗਾ ਸੋਲਰ ਸਿਸਟਮ। ਅਤੇ ਸੋਲਰ ਸਿਸਟਮ ਕਿੱਥੇ? ਆਪਣਾ ਸੋਲਰ ਸਿਸਟਮ ਆਪਣਾ ਗਲੈਕਸੀ ਦੇ ਵਿੱਚ ਹੈਗਾ। ਗਲੈਕਸੀ ਕਿੱਥੇ ਹੈਗੀ? ਕਿਹੜੀ ਗਲੈਕਸੀ ਆ? ਮਿਲਕੀ ਵੇਵ। ਸੋਲਰ ਸਿਸਟਮ ਕਿੱਥੇ? ਆਪਣਾ ਗਲੈਕਸੀ ਦੇ ਵਿੱਚ। ਅਤੇ ਜੇ ਗਲੈਕਸੀ ਪੁੱਛ ਲਈ ਜਾਵੇ ਕਿ ਗਲੈਕਸੀ ਦੇ ਵਿੱਚ ਕੀ ਕੁਛ ਆਉਂਦਾ, ਗਲੈਕਸੀ ਕਿੱਥੇ ਪਾਈਆਂ ਜਾਂਦੀਆਂ? ਗਲੈਕਸੀਆਂ ਪਾਈਆਂ ਜਾਂਦੀਆਂ ਆਪਣੀ ਯੂਨੀਵਰਸ ਦੇ ਵਿੱਚ। ਠੀਕ ਹੈ। ਸੋ ਯੂਨੀਵਰਸ ਕਿੱਥੇ ਹੈਗਾ? ਯੂਨੀਵਰਸ ਉਹੀ ਹੈਗਾ ਜਿੱਥੇ ਆਪਣੀਆਂ ਬਿਲੀਅਨ ਆਫ ਗਲੈਕਸੀਜ਼ ਪਾਈਆਂ ਜਾਂਦੀਆਂ, ਬਿਲੀਅਨ ਆਫ ਗਲੈਕਸੀਜ਼ ਪਾਈਆਂ ਜਾਂਦੀਆਂ ਨੇ, ਜਿੱਥੇ ਆਪਣਾ ਸਾਰਾ ਜਿਹੜਾ ਆਪਾਂ ਨੂੰ ਬਲੈਕ ਬਲੈਕ ਦੇਖਣਾ ਸ਼ੁਰੂ ਹੋ ਜਾਂਦਾ ਨਾ, ਸਾਰਾ ਅਸਮਾਨ ਤੋਂ ਵੀ ਉੱਪਰ ਦੇਖਿਆ ਵੇ ਆਪਾਂ ਮੂਵੀਜ਼ ਦੇ ਵਿੱਚ ਦੇਖਦੇ ਹਾਂਗੇ, ਜਾਂ ਫਿਰ ਆਪਾਂ ਕੋਈ ਸੀਰੀਅਲ ਦੇ ਵਿੱਚ ਦੇਖਦੇ ਹਾਂਗੇ, ਜਦੋਂ ਆਪਣਾ ਅਰਥ ਦੇ ਚੰਦਰ ਗ੍ਰਹਿ ਆਪਣਾ ਚੰਦਰਯਾਨ ਗਿਆ ਸੀਗਾ ਉਦੋਂ ਦੇਖਿਆ। ਸੋ ਜਦੋਂ ਆਪਾਂ ਵੀ ਦੇਖਦੇ ਨਾ, ਆਪਾਂ ਨੂੰ ਦੇਖਦੇ ਹੈਗਾ ਬ੍ਰਹਿਮੰਡ ਬਿਲਕੁਲ ਬਲੈਕ ਆ, ਅਤੇ ਬਲੈਕ ਦੇ ਵਿੱਚ ਕੀ ਹੈਗਾ? ਇੱਕ ਛੋਟੇ ਛੋਟੇ ਡੋਟ ਜਿਹੇ, ਉਹ ਤਾਰੇ ਨੇ, ਸ਼ੂਦਰ ਗ੍ਰਹਿ ਨੇ ਜਾਂ ਗਲੈਕਸੀਜ਼ ਨੇ, ਉਹ ਚੀਜ਼ਾਂ ਦੇਖਦੇ ਹਾਂਗੇ। ਸੋ ਜਦੋਂ ਉਹ ਚੀਜ਼ ਆ ਜਾਂਦੀ ਆ ਤਾਂ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂਗੇ? ਯੂਨੀਵਰਸ ਕਹਿ ਦਿੰਦੇ ਹੈਗੇ, ਬ੍ਰਹਿਮੰਡ ਕਹਿ ਦਿੰਦੇ ਹਾਂ। ਓਕੇ, ਸੋ ਅੱਜ ਆਪਾਂ ਸਟਾਰਟ ਵੀ ਬ੍ਰਹਿਮੰਡ ਤੋਂ ਕਰਾਂਗੇ, ਬ੍ਰਹਿਮੰਡ ਤੋਂ ਬਾਅਦ ਆਪਾਂ ਦੇਖਾਂਗੇ ਗਲੈਕਸੀਜ਼ ਅਤੇ ਗਲੈਕਸੀਜ਼ ਅਤੇ ਬ੍ਰਹਿਮੰਡ। ਅੱਜ ਆਪਾਂ ਇਹ ਦੋ ਟੋਪਿਕ ਹੀ ਕਰਾਂਗੇ, ਛੋਟੇ ਛੋਟੇ ਟੋਪਿਕ ਆ, ਅਤੇ ਜਿਹੜੇ ਆਪਣੇ ਇਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਰਿਲੇਟਡ ਨੇ, ਆਪਾਂ ਉਹੀ ਕਰਾਂਗੇ, ਐਕਸਟਰਾ ਕੁਛ ਨਹੀਂ ਕਰਾਂਗੇ। ਅਤੇ ਨੈਕਸਟ ਕਲਾਸ ਦੇ ਵਿੱਚ ਆਪਾਂ ਸੋਲਰ ਸਿਸਟਮ ਲੈ ਕੇ ਆਵਾਂਗੇ, ਸੋਲਰ ਸਿਸਟਮ ਤੋਂ 100% ਕੁਸ਼ਚਨ ਤੁਹਾਡਾ ਫਰੇਮ ਹੁੰਦਾ ਗਾ। ਓਕੇ, ਸੋ ਹੁਣ ਆਪਾਂ ਯੂਨੀਵਰਸ ਦੇਖਦੇ ਹਾਂਗੇ। ਠੀਕ ਹੈ, ਸੋ ਹੁਣ ਆਪਾਂ ਕੀ ਦੇਖਦੇ ਹਾਂ? ਯੂਨੀਵਰਸ। ਸੋ ਪਹਿਲਾਂ ਦੇਖੋ, ਯੂਨੀਵਰਸ ਬਣਿਆ ਕਿਵੇਂ? ਹਮੇਸ਼ਾ ਕੁਛ ਵੀ ਹੁੰਦਾ ਉਹਦਾ ਕੋਈ ਨਾ ਕੋਈ ਰੀਜ਼ਨ ਹੁੰਦਾ ਨਾ। ਸੋ ਕੋਈ ਨਹੀਂ ਅੱਜ ਤੱਕ ਪ੍ਰੂਫ ਕਰ ਸਕਿਆ, ਪ੍ਰੋਪਰ ਨਹੀਂ ਕੋਈ ਕਹਿ ਸਕਦਾ ਕਿ ਯੂਨੀਵਰਸ ਦੀ ਫੋਰਮੇਸ਼ਨ ਇਸ ਤਰ੍ਹਾਂ ਹੋਈ। ਲੇਕਿਨ ਜਿਹੜੇ ਸਾਇੰਟਿਸਟ ਨੇ, ਉਹਨਾਂ ਨੇ ਮਿਲੀਅਨ ਆਫ ਆਪਣੇ ਜਿਹੜੇ ਕਿ ਸਟੱਡੀ ਕੀਤੀ ਹੈਗੀ, ਉਹਨਾਂ ਨੇ ਹਜ਼ਾਰਾਂ ਸਾਲ ਸਟੱਡੀ ਕੀਤੀ ਹੈਗੀ, ਆਪਣੇ ਜਿਹੜੇ ਕਿ ਪਹਿਲਾਂ ਵੀ ਆਪਣੇ ਜਿਹੜੇ ਕਿ ਗ੍ਰੰਥ ਲਿਖੇ ਹੋਏ ਆ ਉਹਨਾਂ ਦੇ ਵਿੱਚ ਵੀ ਇਹਨਾਂ ਦਾ ਜ਼ਿਕਰ ਮਿਲਦਾ ਹੈਗਾ। ਸੋ ਉਹਨਾਂ ਦੀ ਸਟੱਡੀ ਚੱਲਦੀ ਆਈ, ਅਤੇ ਸਟੱਡੀ ਚੱਲਦੀ ਆਈ, ਅਤੇ ਕੋਈ ਅਨੁਮਾਨ ਲਾਇਆ ਜਾਂਦਾ, ਜਿਹੜੀ ਵੈਸਟ ਥਿਊਰੀ ਹੁੰਦੀ ਹੈ ਜਿਹਨੂੰ ਪ੍ਰੂਫ ਕਰ ਸਕਦੇ ਹੈਗੇ, ਉਸ ਤਰ੍ਹਾਂ ਉਸ ਤਰੀਕੇ ਨਾਲ ਆਪਣੇ ਇਹਨੇ ਕਿ ਪਤਾ ਲੱਗਿਆ ਕਿ ਯੂਨੀਵਰਸ ਦੀ ਫੋਰਮੇਸ਼ਨ ਕਿਵੇਂ ਹੁੰਦੀ ਆ। ਲੇਕਿਨ 100% ਸ਼ਿਓਰਟੀ ਅੱਜ ਤੱਕ ਨਹੀਂ ਹੋਈ ਕਿ ਯੂਨੀਵਰਸ ਦੀ ਫੋਰਮੇਸ਼ਨ ਕਿਵੇਂ ਹੋਈ। ਓਕੇ, ਸੋ ਫਸਟ ਆਪਣੇ ਕੋਲ ਇਹੀ ਪੁੱਛਿਆ ਜਾਂਦਾ ਕਿ ਜਿਹੜੀ ਕਿ ਯੂਨੀਵਰਸ ਦੀ ਫੋਰਮੇਸ਼ਨ ਹੋਈ ਹੈਗੀ, ਉਹ ਕਿਹੜੀ ਜਿਹੜੀ ਕਿ ਸਭ ਤੋਂ ਜ਼ਿਆਦਾ ਐਕਸਪੈਕਟੇਬਲ ਹੈਗੀ, ਸਭ ਤੋਂ ਜ਼ਿਆਦਾ ਜਿਹੜੀ ਕਿ ਮੰਨੀ ਗਈ ਹੈਗੀ, ਕਿਹੜੀ ਥਿਊਰੀ ਨਾਲ ਹੋਈ ਹੈਗੀ? ਸੋ ਯੂਨੀਵਰਸ ਦੀ ਫੋਰਮੇਸ਼ਨ ਹੁੰਦੀ ਹੈ ਆਪਣੀ ਬਿਗ ਬੈਂਗ ਥਿਊਰੀ ਨਾਲ। ਬਿਗ ਬੈਂਗ ਥਿਊਰੀ ਨਾਲ। ਠੀਕ ਹੈ, ਸੋ ਇਹ ਜਿਹੜੀ ਬਿਗ ਬੈਂਗ ਥਿਊਰੀ ਆ, ਇਹ ਕੀ ਆ? ਇਹ ਬਿਗ ਬੈਂਗ ਥਿਊਰੀ ਕੀ? ਆਪਣੀ ਬਿਗ ਬੈਂਗ ਥਿਊਰੀ ਸੀ, ਇਹ ਆਪਣੀ ਦਿੱਤੀ ਸੀ ਜਾਰਜ ਲਮਿੱਤਰੇ। ਇਹ ਦਿੱਤੀ ਤਾਂ ਸੀ ਆਪਣੀ ਜਾਰਜ ਲਮਿੱਤਰੇ ਨੇ, ਅਤੇ ਪ੍ਰੂਵ ਕਿਹਨੇ ਕਰੀ ਸੀ? ਇਹ ਦੋ ਕੁਸ਼ਚਨ ਪੁੱਛੇ ਜਾਂਦੇ ਨੇ ਕਿ ਜਿਹੜੀ ਬਿਗ ਬੈਂਗ ਥਿਊਰੀ ਆ ਉਹ ਪ੍ਰੂਵ ਕਿਹਨੇ ਕੀਤੀ ਆ, ਅਤੇ ਦਿੱਤੀ ਕਿਹਨੇ ਹੈਗੀ? ਠੀਕ ਹੈ, ਦਿੱਤੀ ਨੂੰ ਆਪਾਂ ਗਿਵਨ ਲਿਖ ਰਹੇ ਹਾਂ ਪੀ ਆਰ ਓ ਵੀ, ਉਰੇ ਆਪਾਂ ਲਿਖਾਂਗੇ ਗਿਵਨ ਬਾਏ। ਸੋ ਇਹ ਜਾਰਜ ਲਮਿੱਤਰੇ ਦੁਆਰਾ ਦਿੱਤੀ ਗਈ ਸੀ, ਅਤੇ ਇਹ ਪ੍ਰੂਫ ਕਿਹਨੇ ਕਰੀ ਸੀ ਕਿ ਇਹ ਥਿਊਰੀ ਸਹੀ ਹੈ? ਅਤੇ ਪ੍ਰੂਫ ਇਹ ਕਰੀ ਸੀ ਹਬਲ ਨੇ। ਸੋ ਪ੍ਰੂਫ ਕਿਹਨੇ ਕੀਤੀ ਸੀ? ਇਹ ਹਬਲ ਨੇ। ਠੀਕ ਹੈ, ਪ੍ਰੂਫ ਇਹ ਹਬਲ ਦੁਆਰਾ ਕਰਿਆ ਗਿਆ ਸੀ, ਅਤੇ ਦਿੱਤੀ ਕਿਹਨੇ ਸੀ? ਇਹ ਜਾਰਜ ਲਮਿੱਤਰੇ ਨੇ ਸੀਗੀ। ਜਿਹੜਾ ਹਬਲ ਸੀਗਾ ਇਹ ਆਪਣਾ ਕਿੱਥੋਂ ਦਾ ਸੀਗਾ? ਇਹ UK ਦਾ ਸਾਇੰਟਿਸਟ ਸੀਗਾ। ਅਤੇ ਜੇ ਇਹ ਥਿਊਰੀ ਕਦੋਂ ਦਿੱਤੀ ਗਈ, ਅਤੇ ਐਗਜੈਕਟ ਕਿਹਾ ਜਾਵੇ ਤਾਂ ਇਹ ਥਿਊਰੀ ਆਪਣੇ ਕੋਲ 1921 ਦੇ ਵਿੱਚ ਦਿੱਤੀ ਗਈ ਸੀ। ਅਤੇ ਇੱਥੋਂ ਕੁਸ਼ਚਨ ਆ, ਜਿਹੜੇ ਮੈਂ ਤਿੰਨ ਚੀਜ਼ਾਂ ਲਿਖੀਆਂ ਨਾ, ਬਿਗ ਬੈਂਗ ਥਿਊਰੀ 1921 ਦੇ ਵਿੱਚ ਦਿੱਤੀ ਗਈ ਸੀਗੀ, ਅਤੇ ਇਹ ਦਿੱਤੀ ਕਿਹਨੇ ਸੀ? ਜਾਰਜ ਲਮਿੱਤਰੇ ਨੇ ਦਿੱਤੀ ਸੀ ਇਹ, ਅਤੇ ਪ੍ਰੂਫ ਕਿਹਨੇ ਕੀਤੀ ਸੀ? ਹਬਲ ਨੇ ਪ੍ਰੂਫ ਕਰੀ ਸੀਗੀ। ਇਹ ਕੁਸ਼ਚਨ ਫਰੇਮ ਹੋਇਆਗਾ ਤਿੰਨ ਲਾਈਨਾਂ ਦੇ ਵਿੱਚੋਂ, ਤੁਹਾਡੇ ਪਤਾ ਨਹੀਂ ਯਾਰ ਕਿੰਨੇ ਵਾਰੀ ਕੁਸ਼ਚਨ ਆ ਗਿਆ। ਠੀਕ ਹੈ, ਸੋ ਐਗਜੈਕਟ ਇਹ ਯਾਦ ਕਰ ਲਓ। ਓਕੇ, ਸੋ ਹੁਣ ਆਪਣੇ ਕੋਲ ਦੇਖਦੇ ਹਾਂ ਆਪਾਂ ਬਿਗ ਬੈਂਗ ਥਿਊਰੀ ਹੈ ਕੀ। ਠੀਕ ਹੈ, ਹੁਣ ਆਪਣੇ ਕੋਲ ਕੁਸ਼ਚਨ ਆਉਂਦਾ ਕਿ ਬਿਗ ਬੈਂਗ ਥਿਊਰੀ ਹੈ ਕੀ। ਦੇਖੋ,
ਸਾਰਿਆਂ ਨਾਲੋਂ ਪਹਿਲਾਂ ਆਪਣੇ ਜਿਹੜੇ ਸਾਇੰਟਿਸਟ ਸੀਗੇ 19ਵੀਂ ਸਦੀ ਦੇ ਲਾਸਟ ਦੇ ਵਿੱਚ, 19ਵੀਂ ਸਦੀ ਦੇ ਲਾਸਟ ਦੇ ਵਿੱਚ ਅਤੇ 20ਵੀਂ ਸਦੀ ਦੇ ਸਟਾਰਟਿੰਗ ਦੇ ਵਿੱਚ ਆਪਣੇ ਜਿਹੜੇ ਕਿ ਸਾਇੰਟਿਸਟ ਵਰਕ ਕਰਨ ਲੱਗ ਗਏ, ਉਹਨਾਂ ਨੂੰ ਕੀ ਲੱਗਦਾ ਹੁੰਦਾ ਸੀਗਾ? ਉਹਨਾਂ ਨੂੰ ਲੱਗਦਾ ਸੀ ਕਿ ਜਿਹੜੀ ਆਪਣੀ ਗਲੈਕਸੀ ਹੈਗੀ, ਜਿਹੜੀ ਕਿ ਆਪਣੀ ਗਲੈਕਸੀ ਆ ਜਿੱਥੇ ਆਪਾਂ ਰਹਿ ਰਹੇ ਹੈਗੇ, ਉਹ ਜਿਹੜੀ ਗਲੈਕਸੀ ਹੈਗੀ ਉੱਥੋਂ ਤੱਕ ਹੀ ਆਪਣਾ ਜਿਹੜਾ ਕਿ ਸਾਰਾ ਸਿਸਟਮ ਹੈਗਾ, ਉਹ ਤੋਂ ਬਾਹਰ ਕੁਛ ਨਹੀਂ ਹੈਗਾ। ਜਿਵੇਂ ਜਿਹੜੀ ਆਪਣੀ ਗਲੈਕਸੀ ਆ, ਇਹ ਆਪਣੀ ਗਲੈਕਸੀ ਆ ਜਿਹਨੂੰ ਆਪਾਂ ਕਹਿ ਦਿੰਦੇ ਕਿ ਮਿਲਕੀ ਵੇਵ, ਆਪਣੀ ਗਲੈਕਸੀ ਦਾ ਨਾਮ ਕੀ ਹੈਗਾ? ਮਿਲਕੀ ਵੇਵ। ਜੋ ਸਾਰੇ ਸਾਇੰਟਿਸਟ ਸੀਗੇ ਉਹਨਾਂ ਨੂੰ ਲੱਗਦਾ ਸੀਗਾ ਕਿ ਜਿਹੜੀ ਆਪਣੀ ਇਹ ਛੋਟੀ ਜਿਹੀ ਗਲੈਕਸੀ ਹੈਗੀ, ਕਹਿੰਦੇ ਜਿਹੜੀ ਇਹ ਛੋਟੀ ਜਿਹੀ ਗਲੈਕਸੀ ਹੈਗੀ, ਜਿਹੜੇ ਵੀ ਆਪਣੇ ਲੋਕ ਰਹਿੰਦੇ ਨੇ, ਜਿਹੜਾ ਵੀ ਆਪਣੇ ਅਰਥ ਹੈਗਾ ਜਾਂ ਫਿਰ ਆਪਣੇ ਅਦਰ ਪਲੈਨਟ ਆ, ਸੋਲਰ ਸਿਸਟਮ ਆ, ਕਿ ਸਾਰਾ ਕੁਛ ਮਿਲਕੀ ਵੇਵ ਦੇ ਵਿੱਚ ਹੀ ਆ। ਸੋ ਸਾਰਾ ਕੁਛ ਕਹਿੰਦੇ ਇਸ ਗਲੈਕਸੀ ਦੇ ਵਿੱਚ ਹੀ ਆ, ਇਸ ਤੋਂ ਬਾਹਰ ਕੁਛ ਨਹੀਂ ਹੈਗਾ, ਕਿਉਂਕਿ ਉਸ ਟਾਈਮ ਆਪਣੇ ਜਿਹੜੇ ਟੈਲੀਸਕੋਪ ਸੀ ਇੰਨੇ ਕੈਪੇਬਲ ਨਹੀਂ ਸੀਗੇ ਕਿ ਉਹ ਆਪਣੀ ਜਿਹੜੇ ਕਿ ਗਲੈਕਸੀ ਆ ਉਸ ਤੋਂ ਬਾਹਰ ਵੀ ਕੁਛ ਦਿਖਾ ਦੇਣ, ਉਸ ਤੋਂ ਬਾਹਰ ਵੀ ਕੁਛ ਦਿਖਾ ਦੇਣ, ਇੰਨੇ ਕੈਪੇਬਲ ਉਹ ਨਹੀਂ ਸੀਗੇ। ਸੋ ਇਸ ਕਰਕੇ ਜਿਹੜੇ ਕਿ ਪਹਿਲਾਂ ਜਿਹੜੇ ਸਾਇੰਟਿਸਟ ਹੁੰਦੇ ਸੀ ਉਹ ਸਮਝਦੇ ਹੁੰਦੇ ਸੀਗੇ ਕਿ ਮਿਲਕੀ ਵੇਵ ਆ, ਜਿਹੜੀ ਮਿਲਕੀ ਵੇਵ ਦੇ ਅੰਦਰ ਹੀ ਸਭ ਕੁਛ ਆ, ਇਸ ਤੋਂ ਬਾਹਰ ਕੁਛ ਨਹੀਂ ਹੈਗਾ। ਓਕੇ, ਫਸਟ ਚੀਜ਼ ਨੂੰ ਧਿਆਨ ਰੱਖਿਓ। ਲੇਕਿਨ ਬਾਅਦ ਦੇ ਵਿੱਚ ਆਪਣੇ ਜਿਹੜੇ ਕਿ ਜੋਰਜ ਲਮਿੱਤਰੇ ਪਲੱਸ ਆਪਣੇ ਹਬਲ ਵਰਗੇ ਸਾਇੰਟਿਸਟ ਆਏ, ਉਹਨਾਂ ਨੇ ਕੀ ਕਰਿਆ? ਉਹਨਾਂ ਨੇ ਇੱਕ ਟੈਲੀਸਕੋਪ ਬਣਾਇਆ। ਸੋ ਉਸ ਟੈਲੀਸਕੋਪ ਦੀ ਹੈਲਪ ਨਾਲ ਉਹਨਾਂ ਨੇ ਆਪਣੀ ਜਿਹੜੀ ਕਿ ਮਿਲਕੀ ਵੇਵ ਜਿਹੜੀ ਗਲੈਕਸੀ ਆ ਇਸ ਤੋਂ ਬਾਹਰ ਦੇਖਿਆ, ਕਹਿ ਸਕਦੇ ਹਾਂ ਆਪਣੇ ਘਰ ਤੋਂ ਬਾਹਰ ਦੇਖਿਆ ਪਹਿਲੀ ਵਾਰੀ ਜੋਰਜ ਲਮਿੱਤਰੇ ਅਤੇ ਹਬਲ ਨੇ। ਅਤੇ ਹਬਲ ਕਹਿੰਦਾ ਮੈਂ ਪਰੂਫ ਕਰੂੰਗਾ ਕਿ ਜਿਹੜੀ ਇਹ ਥਿਊਰੀ ਆ, ਬਿਗ ਬੈਂਗ ਥਿਊਰੀ ਆ, ਇਹ ਸਹੀ ਆ। ਅਤੇ ਉਹਨੇ ਪਰੂਫ ਕਿਵੇਂ ਕਰਿਆ? ਉਹਨੇ ਇੱਕ ਟੈਲੀਸਕੋਪ ਬਣਾਇਆ, ਅਤੇ ਉਹ ਜਿਹੜਾ ਟੈਲੀਸਕੋਪ ਆ ਉਹਦੇ ਕੋਲ ਪ੍ਰੋਬਲਮ ਕੀ ਆਈ? ਹਬਲ ਨੂੰ ਪ੍ਰੋਬਲਮ ਫੇਸ ਕਰਨੀ ਪਈ ਕਿ ਜਿਹੜਾ ਅਰਥ ਆ, ਮੈਂ ਅਰਥ ਤੋਂ ਉਹਨੂੰ ਟੈਲੀਸਕੋਪ ਲਾਊਂਗਾ ਅਤੇ ਉਹਨੂੰ ਦੇਖੂੰਗਾ ਤਾਂ ਮੇਰੇ ਵਿੱਚ ਜੇ ਐਟਮੋਸਫੇਅਰ ਆ, ਉਸ ਐਟਮੋਸਫੇਅਰ ਦੀ ਜਿਹੜੀ ਫਸਟ ਲੇਅਰ ਆ, ਫਸਟ ਲੇਅਰ ਦੇ ਵਿੱਚ ਮੈਂ ਤੁਹਾਨੂੰ ਪੜ੍ਹਾਇਆ ਹੋਇਆ ਹੈਗਾ ਕਿ ਆਪਣੀ ਸਭ ਤੋਂ ਜ਼ਿਆਦਾ ਕੀ ਆਉਂਦੇ ਨੇ, ਫਸਟ ਲੇਅਰ ਦੇ ਵਿੱਚ ਸਭ ਤੋਂ ਜ਼ਿਆਦਾ ਆਪਣੇ ਧੂੜ, ਕਣ, ਮਿੱਟੀ, ਸਾਰਾ ਕੁਛ ਉੱਥੇ ਹੀ ਪਾਏ ਜਾਂਦੇ ਆ। ਸਭ ਤੋਂ ਵੱਧ ਜਿਹੜੇ ਕਿ ਆਪਣੇ ਚੇਂਜਿਸ ਆਉਂਦੇ ਨੇ, ਸਭ ਤੋਂ ਵੱਧ ਜਿਹੜੀ ਐਕਟੀਵਿਟੀਜ਼ ਹੁੰਦੀਆਂ ਨੇ ਵੈਦਰ ਦੀਆਂ, ਉਹ ਫਸਟ ਲੇਅਰ ਦੇ ਵਿੱਚ ਹੁੰਦੀਆਂ ਨੇ, ਟ੍ਰੋਪੋਸਫੀਅਰ ਦੇ ਵਿੱਚ। ਸੋ ਇਸ ਕਰਕੇ ਹਬਲ ਨੇ ਸਵਿਟਜ਼ਰਲੈਂਡ ਦੇ ਪਹਾੜ ਦੇ ਉੱਪਰ ਆਪਣੇ ਸਮੁੰਦਰ ਤਲ ਤੋਂ ਬਹੁਤ ਉੱਪਰ ਜਾ ਕੇ ਉਸ ਟੈਲੀਸਕੋਪ ਨੂੰ ਰੱਖਿਆ ਸਵਿਟਜ਼ਰਲੈਂਡ ਦੇ ਵਿੱਚ, ਅਤੇ ਉੱਥੋਂ ਉਹਨੇ ਪਰੂਫ ਕਰਿਆ। ਅਤੇ ਉਹਨੇ ਕੀ ਦੇਖਿਆ, ਹਬਲ ਨੇ ਕੀ ਦੇਖਿਆ, ਉਹਨੇ ਜਦੋਂ ਪਹਿਲੀ ਵਾਰੀ ਟੈਲੀਸਕੋਪ ਰਾਹੀਂ ਦੇਖਿਆ ਤਾਂ ਉਹਨੇ ਆਪਣੀ ਜਿਹੜੀ ਮਿਲਕੀ ਵੇਵ ਆ ਨਾ, ਇਹ ਇਸ ਮਿਲਕੀ ਵੇਵ ਤੋਂ ਕੋਲੇ ਇੱਕ ਹੋਰ ਉਹਨੇ ਤਾਰਾ ਦੇਖਿਆ, ਠੀਕ ਹੈ, ਇੱਕ ਹੋਰ ਉਹਨੇ ਤਾਰਾ ਦੇਖਿਆ। ਉਹਨੂੰ ਲੱਗਿਆ ਕਿ ਇਹ ਇੱਕ ਸਟਾਰ ਆ, ਇਹ ਇੱਕ ਤਾਰਾ। ਲੇਕਿਨ ਜਦੋਂ ਉਹਨੂੰ ਦੇਖਦਾ ਰਿਹਾ, ਉਹਨੇ ਓਬਜ਼ਰਵ ਕਰਿਆ ਇੱਕ ਪੇਪਰ ਦੇ ਵਿੱਚ, ਇੱਕ ਪੇਪਰ ਦੇ ਉੱਪਰ ਉਹਨੇ ਉਹਦੀ ਲੋਕੇਸ਼ਨ ਲਾ ਲਈ ਕਿ ਹਾਂ ਵੀ ਇਹ ਉਰੇ ਹੈਗਾ, ਠੀਕ ਹੈ। ਸੋ ਉਸ ਤਰ੍ਹਾਂ ਪਤਾ ਕਿਵੇਂ ਲਾਉਂਦੇ ਸੀ ਉਹ ਲੋਕੇਸ਼ਨ ਦਾ ਕਿ ਅੱਜ ਉਰੇ ਆ, ਕੱਲ੍ਹ ਨੂੰ ਉੱਥੇ? ਬ੍ਰਾਈਟਨੈਸ ਦੀ ਥਾਂ 'ਤੇ ਉਹਦੀ ਜਿਹੜੀ ਚਮਕ ਹੁੰਦੀ ਹੈ, ਚਮਕ ਤੋਂ ਪਤਾ ਲੱਗ ਜਾਂਦਾ ਕਿ ਉਹਦੀ ਦੂਰੀ ਕਿੰਨੀ ਹੈਗੀ, ਠੀਕ ਹੈ। ਸੋ ਚਮਕ ਤੋਂ ਪਤਾ ਲੱਗ ਜਾਂਦਾ, ਚਮਕ ਤੋਂ ਕਿਵੇਂ ਆਪਾਂ ਦੇਖਦੇ ਹੈਗੇ, ਕਦੋਂ ਕੋਈ ਵਹੀਕਲ ਦੂਰੋਂ ਆ ਰਿਹਾ ਹੁੰਦਾ ਤਾਂ ਉਹਦੀ ਰੋਸ਼ਨੀ ਘੱਟ ਹੁੰਦੀ ਹੈ, ਜਿਵੇਂ ਜਿਵੇਂ ਆਪਣੇ ਕੋਲ ਨੇੜੇ ਆਈ ਜਾਂਦਾ ਉਹਦੀ ਰੋਸ਼ਨੀ ਜ਼ਿਆਦਾ ਆਉਣ ਲੱਗ ਜਾਂਦੀ ਹੈ, ਠੀਕ ਹੈ। ਹੁਣ ਟ੍ਰੇਨ ਆਪਾਂ ਸਟੇਸ਼ਨ 'ਤੇ ਖੜ੍ਹੇ ਹੁੰਦੇ ਹੈਗੇ, ਟ੍ਰੇਨ ਅਗਰ ਆਉਂਦੀ ਹੁੰਦੀ ਆ, ਦੂਰੋਂ ਉਹਦੀ ਲਾਈਟ ਹਮੇਸ਼ਾ ਚੱਲਦੀ ਹੁੰਦੀ ਹੈਗੀ, ਠੀਕ ਹੈ। ਸੋ ਦੂਰੋਂ ਆਪਾਂ ਨੂੰ ਬਿਲਕੁਲ ਇੱਕ ਪੁਆਇੰਟ ਜਿਹਾ ਲੱਗਦਾ, ਇੱਕ ਲੇਜ਼ਰ ਦਾ ਪੁਆਇੰਟ ਜਿਹਾ ਲੱਗਦਾ, ਜਿਵੇਂ ਨੇੜੇ ਨੇੜੇ ਆਈ ਜਾਂਦੀ ਰਹਿੰਦੀ ਆ ਉਹਦੀ ਰੋਸ਼ਨੀ ਵੱਧਦੀ ਜਾਂਦੀ ਹੈਗੀ, ਓਕੇ। ਸੋ ਜਿਵੇਂ ਦੂਰ ਦੂਰ ਜਾਊਗੀ ਰੋਸ਼ਨੀ ਘੱਟਦੀ ਜਾਊਗੀ। ਸੋ ਇਸ ਤਰੀਕੇ ਨਾਲ ਹੀ ਉਹਨੂੰ ਪਤਾ ਲੱਗਿਆ, ਜਦੋਂ ਉਹਨੇ ਟੈਲੀਸਕੋਪ ਰਾਹੀਂ ਦੇਖਿਆ ਤਾਂ ਪਹਿਲਾਂ ਤਾਂ ਉਸ ਜਿਹੜਾ ਸਟਾਰ ਹੈਗਾ, ਜਿਹੜੀ ਉਹ ਗਲੈਕਸੀ ਸੀਗੀ, ਉਹਦੀ ਰੋਸ਼ਨੀ ਜ਼ਿਆਦਾ ਸੀਗੀ। ਲੇਕਿਨ ਉਹਨੇ ਜਿਵੇਂ ਸਾਲ ਬਾਅਦ, 2 ਸਾਲ ਉਹਨੇ ਓਬਜ਼ਰਵ ਕਰਿਆ ਤਾਂ ਉਹਦੀ ਰੋਸ਼ਨੀ ਘੱਟਦੀ ਗਈ, ਅਤੇ ਉਹਨੇ ਜਦੋਂ ਪੇਪਰ ਦੇ ਉੱਪਰ ਮਾਰਕ ਕਰ ਲਿਆ ਕਿ ਜਿਹੜੀ ਅੱਜ ਇਹ ਗਲੈਕਸੀ ਆ, ਇਹ ਉਰੇ ਆ, ਲੇਕਿਨ ਉਸਦੇ 2-3 ਸਾਲਾਂ ਬਾਅਦ ਦੇਖਿਆ ਉਹਨੇ ਤਾਂ ਉਹ ਗਲੈਕਸੀ ਦਾ ਜਿਹੜਾ ਸਾਈਜ਼ ਆ ਉਹ ਦੂਰ ਹੋ ਗਿਆ ਸੀਗਾ, ਜਿਹੜੀ ਉਹਦੀ ਲੋਕੇਸ਼ਨ ਹੈਗੀ ਉਹ ਦੂਰ ਹੋ ਗਈ ਸੀ। ਅਤੇ ਦੂਰ ਹੋਣ ਨਾਲ ਕੀ ਹੋਇਆ, ਉਹਨੂੰ ਪਤਾ ਕਿਵੇਂ ਲੱਗਿਆ ਇਹ ਦੂਰ ਹੋ ਗਈ, ਤਾਂ ਉਹਦੀ ਬ੍ਰਾਈਟਨੈਸ ਘੱਟ ਗਈ ਸੀ, ਉਹਦੀ ਚਮਕ ਘੱਟ ਗਈ ਸੀ, ਤਾਂ ਉਹਨੂੰ ਚਮਕ ਤੋਂ ਪਤਾ ਲੱਗਿਆ ਹਬਲ ਨੂੰ ਕਿ ਇਹ ਜੀ ਆਪਣੇ ਦੂਰ ਹੋ ਗਈ ਹੈਗੀ, ਇਹ ਗਲੈਕਸੀ ਆਪਣੇ ਤੋਂ ਦੂਰ ਹੋ ਗਈ। ਸੋ ਇਸ ਕਰਕੇ ਉਹਨੇ ਆਹ ਪੁਆਇੰਟ ਦਿੱਤਾ ਕਿ ਆਪਣੀ ਜਿਹੜੀ ਗਲੈਕਸੀ ਆ ਉਹ ਦਿਨ ਬ ਦਿਨ ਦੂਰ ਹੁੰਦੀ ਜਾ ਰਹੀ ਆ, ਇਹ ਐਕਸਪੈਂਡ ਹੁੰਦੀ ਜਾ ਰਹੀ ਹੈਗੀ, ਇਹ ਵੱਧਦੀ ਜਾ ਰਹੀ ਹੈਗੀ। ਸੋ ਬਿਗ ਬੈਂਗ ਮਤਲਬ ਕੀ ਕਹਿੰਦੇ ਕਿ ਪਹਿਲਾਂ ਜਿਹੜੀ ਧਰਤੀ ਦੇ ਸਭ ਕੁਛ ਜਿਹੜਾ ਆਪਣਾ ਗਲੈਕਸੀ ਹੈ ਨਾ, ਕਹਿੰਦੇ ਇੱਕ ਸਾਰਾ ਕੁਛ ਨਾ ਇੱਕ ਪੁਆਇੰਟ ਹੁੰਦਾ ਸੀਗਾ, ਕਹਿੰਦੇ ਸਾਰਾ ਕੁਛ ਇਹ ਇਕੱਠਾ ਹੁੰਦਾ ਸੀਗਾ। ਸੋ ਕਹਿੰਦਾ ਇਹ ਇਸ ਥਿਊਰੀ ਦੇ ਵਿੱਚ ਦੱਸਿਆ ਗਿਆ, ਕਹਿੰਦੇ ਸਾਰਾ ਕੁਛ ਪਹਿਲਾਂ ਇੱਕ ਪੁਆਇੰਟ 'ਤੇ ਹੁੰਦਾ ਸੀ, ਇੱਕ ਗੋਲਾਕਾਰ ਹੁੰਦਾ ਸੀ, ਇੱਕ ਬਹੁਤ ਵੱਡਾ ਧਮਾਕਾ ਹੋਇਆ, ਬੈਂਗ ਹੋਇਆ, ਬਿਗ ਬੈਂਗ, ਕਿ ਬਹੁਤ ਵੱਡਾ ਧਮਾਕਾ ਹੋਇਆ ਜਿਹਦੇ ਨਾਲ ਸਾਰੇ ਵੱਖਰੇ ਵੱਖਰੇ ਹੋ ਗਏ। ਇਹਦਾ ਧਮਾਕਾ ਹੋਇਆ ਤਾਂ ਸਾਰੇ ਵੱਖਰੇ ਵੱਖਰੇ ਹੋ ਗਏ,
ਠੀਕ ਹੈ, ਸਾਰੇ ਇਹ ਕਣ ਟੁੱਟ ਗਏ ਅਤੇ ਸਾਰੇ ਅਲੱਗ ਅਲੱਗ ਹੋ ਗਏ ਅਤੇ ਇਸ ਧਮਾਕੇ ਨਾਲ ਸਭ ਕੁਛ ਦੂਰ ਹੁੰਦਾ ਜਾ ਰਿਹਾ ਹੈਗਾ ਕਿ ਹੁਣ ਵੀ ਇਸ ਧਮਾਕੇ ਦਾ ਉਹ ਪਤਾ ਲੱਗ ਰਿਹਾ ਹੈਗਾ, ਆਪਾਂ ਨੂੰ ਇਹਦੀ ਵੈਲਿਊ ਪਤਾ ਲੱਗ ਗਈ ਹੈ ਜਾਂ ਫਿਰ ਇਹਦਾ ਮਤਲਬ ਕਿ ਅਸਰ ਪਤਾ ਲੱਗ ਰਿਹਾ ਹੈਗਾ ਕਿ ਹੁਣ ਵੀ ਇਹ ਆਪਣੇ ਤੋਂ ਦੂਰ ਹੁੰਦਾ ਜਾ ਰਿਹਾ ਹੈਗਾ। ਠੀਕ ਹੈ, ਸੋ ਕਹਿਣ ਦਾ ਮਤਲਬ ਇਹਦਾ ਕੀ ਸੀਗਾ ਕਿ ਜਿਹੜੇ ਇਹ ਪਹਿਲਾਂ ਤਾਂ ਇੱਕ ਸੀਗਾ, ਬਿਗ ਬੈਂਗ ਹੋਇਆ, ਇਹ ਟੁੱਟ ਗਿਆ, ਅਤੇ ਟੁੱਟਣ ਤੋਂ ਬਾਅਦ ਅੱਜ ਇਹ ਉਰੇ ਹੈਗਾ ਅਤੇ ਇਹਨੂੰ ਆਪਾਂ ਜਦੋਂ 100-200 ਸਾਲਾਂ ਬਾਅਦ ਦੇਖਾਂਗੇ ਤਾਂ ਇਹ ਆਪਣੇ ਤੋਂ ਹੋਰ ਦੂਰ ਹੋਊਗਾ, ਇਹਨੇ ਵੱਡਾ ਕਾਰ ਲੈ ਲੈਣਾ, ਇਹ ਹੋਰ ਦੂਰ ਹੋਊਗਾ। ਸੋ ਕਹਿਣ ਦਾ ਮਤਲਬ ਕੀ ਸੀਗਾ ਕਿ ਬਿਗ ਬੈਂਗ ਹੋਇਆ ਜਿਹਦੇ ਕਰਕੇ ਆਪਣੀ ਅੱਜ ਵੀ ਉਸਦਾ ਅਸਰ ਹੈ ਅਤੇ ਹੁਣ ਵੀ ਮਤਲਬ ਕਿ ਦੂਰ ਹੁੰਦਾ ਜਾ ਰਿਹਾ ਹੈਗਾ ਆਪਣਾ ਯੂਨੀਵਰਸ। ਠੀਕ ਹੈ, ਸੋ ਇਸ ਚੀਜ਼ ਨੂੰ ਹਬਲ ਨੇ ਪਰੂਫ ਕਰਿਆ, ਪਲੱਸ ਆਪਣੀ NCERT ਦੇ ਵਿੱਚ ਇਸ ਇਹਨੂੰ ਜਿਹੜੇ ਕਿ ਆਪਣਾ ਬਿਗ ਬੈਂਗ ਆ ਇਹਨੂੰ ਇੱਕ ਐਕਟੀਵਿਟੀ ਦੇ ਨਾਲ ਆਪਾਂ ਨੂੰ ਦੱਸਿਆ ਗਿਆ ਹੈਗਾ, ਉਹ ਐਕਟੀਵਿਟੀ ਕੀ ਹੈਗੀ ਉਹ ਵੀ ਦੇਖ ਲਓ। ਇੱਕ ਬੈਲੂਨ ਲੈਂਦੇ ਹੈਗੇ ਆਪਣੀ NCERT ਦੇ ਵਿੱਚ ਦੱਸਿਆ ਹੋਇਆ ਹੈਗਾ, ਇੱਕ ਬਲੂਨ ਲੈਂਦੇ ਹੈਗੇ, ਗੁਬਾਰਾ ਲੈਂਦੇ ਹੈਗੇ। ਪਹਿਲਾਂ ਗੁਬਾਰਾ ਆਪਣਾ ਛੋਟਾ ਜਿਹਾ ਹੁੰਦਾ ਹੈਗਾ, ਠੀਕ ਹੈ, ਜਦੋਂ ਉਹਦੇ ਵਿੱਚ ਹਵਾ ਨਹੀਂ ਭਰੀ ਹੁੰਦੀ ਗੁਬਾਰਾ ਆਪਣਾ ਬਿਲਕੁਲ ਛੋਟੇ ਸਾਈਜ਼ ਦਾ ਹੁੰਦਾ ਹੈਗਾ, ਉਸ ਗੁਬਾਰੇ ਦੇ ਉੱਪਰ ਇੱਕ ਮਾਰਕਰ ਦੇ ਨਾਲ ਡੋਟ ਲਾ ਦਿੱਤੇ ਜਾਂਦੇ ਆ। ਠੀਕ ਹੈ, ਜਦੋਂ ਉਹ ਡੋਟ ਲਾ ਤੇ ਬੱਚਿਆਂ ਨੂੰ ਦਿਖਾਇਆ ਕਿ ਆਹ ਦੇਖੋ ਮੈਂ ਗੁਬਾਰਾ ਲਿਆ, ਗੁਬਾਰੇ ਦੇ ਉੱਪਰ ਡੋਟ ਲਾ ਤੇ, ਇਸ ਤੋਂ ਬਾਅਦ ਉਹਦੇ ਵਿੱਚ ਏਅਰ ਫਿਲ ਕਰੀ ਗਈ, ਜਦੋਂ ਉਹਦੇ ਵਿੱਚ ਹਵਾ ਭਰੀ ਜਾਂਦੀ ਹੈਗੀ, ਠੀਕ ਹੈ, ਉਹਦਾ ਸਾਈਜ਼ ਵੱਡਾ ਹੋ ਗਿਆ, ਬਲੂਨ ਦਾ ਸਾਈਜ਼ ਵੱਡਾ ਹੋ ਗਿਆ, ਬਲੂਨ ਦਾ ਸਾਈਜ਼ ਵੱਡਾ ਹੋਇਆ, ਪਲੱਸ ਕੀ ਹੋਇਆ ਜਿਹੜੇ ਡੋਟ ਨੇੜੇ ਨੇੜੇ ਸੀ ਉਹ ਡੋਟ ਆਪਣੇ ਦੂਰ ਦੂਰ ਚੱਲ ਗਏ। ਤੁਸੀਂ ਆਪ ਵੀ ਇਹ ਕਰਕੇ ਦੇਖ ਸਕਦੇ ਹੋ ਘਰਾਂ ਦੇ ਵਿੱਚ, ਤੁਸੀਂ ਬਲੂਨ ਲੈ ਕੇ ਆਓਗੇ, ਪਹਿਲਾਂ ਉਹਦੇ ਉੱਤੇ ਨਿਸ਼ਾਨ ਲਾ ਦਿਓ, ਜਦੋਂ ਹਵਾ ਭਰੋਗੇ ਉਹ ਜਿਹੜੇ ਡਾਊਟ ਨੇ ਉਹ ਵੱਡੇ ਵੀ ਹੋ ਜਾਣਗੇ, ਪਲੱਸ ਜਿਹੜਾ ਗੈਪ ਆ ਉਹ ਗੈਪ ਵੀ ਇਨਕਰੀਜ਼ ਹੋ ਜਾਂਦਾ, ਗੈਪ ਵੀ ਵੱਧ ਜਾਂਦਾ ਗਾ। ਠੀਕ ਹੈ, ਸੋ ਇਸ ਤਰੀਕੇ ਨਾਲ ਉਹਨੇ ਪਰੂਫ ਕਰਿਆ ਕਿ ਅੱਜ ਵੀ ਆਪਣਾ ਜਿਹੜਾ ਕਿ ਬ੍ਰਹਿਮੰਡ ਆ ਉਹ ਫੈਲਦਾ ਜਾ ਰਿਹਾ ਹੈਗਾ, ਐਕਸਪੈਂਡ ਹੁੰਦਾ ਜਾ ਰਿਹਾ ਹੈਗਾ। ਓਕੇ, ਸੋ ਠੀਕ ਹੈ, ਸੋ ਹੁਣ ਉਰੇ ਆਪਾਂ ਦੁਬਾਰਾ ਆਪਾਂ ਇਸ ਦੇਖਦੇ ਹਾਂਗੇ, ਬਿਗ ਬੈਂਗ ਥਿਊਰੀ ਕਿਹਨੇ ਦਿੱਤੀ ਹੈਗੀ, ਜਾਰਜ ਲਮਿੱਤਰ ਨੇ ਦਿੱਤੀ ਆ 1921 ਦੇ ਵਿੱਚ ਦਿੱਤੀ ਆ, ਪਰੂਫ ਕਿਹਨੇ ਕੀਤੀ ਆ, ਹਵਲ ਨੇ ਕੀਤੀ ਆ, ਹਵਲ ਕਿੱਥੋਂ ਦਾ ਹੈਗਾ, UK ਦਾ ਸਾਇੰਟਿਸਟ ਆ। ਓਕੇ, ਸੋ ਹੋਰ ਕੀ ਕੁਸ਼ਚਨ ਆਉਂਦੇ ਹੈਗੇ ਇਹਦੇ ਵਿੱਚ, ਹੋਰ ਕੋਈ ਕੁਸ਼ਚਨ ਹੈਗੇ ਕਿ ਆਪਣੀ ਇੱਕ ਕੁਸ਼ਚਨ ਆਉਂਦਾ ਆਪਣੀ ਗਲੈਕਸੀ ਕਿਹੜੀ ਹੈਗੀ ਜਿੱਥੇ ਆਪਾਂ ਰਹਿ ਰਹੇ ਹਾਂ। ਮੈਂ ਤੁਹਾਨੂੰ ਦੱਸਿਆ ਸੀ ਨਾ ਮਿਲਕੀ ਵੇਵ ਆਪਣੀ ਗਲੈਕਸੀ ਹੈਗੀ, ਜਿੱਥੇ ਆਪਣਾ ਸੋਲਰ ਸਿਸਟਮ ਆ, ਆਪਣਾ ਸੋਲਰ ਸਿਸਟਮ ਦਾ ਹੈੱਡ ਅਰਥ ਹੈਗਾ, ਹੈੱਡ ਕੌਣ ਹੈਗਾ, ਸਨ ਹੈਗਾ, ਜਿਹਦੇ ਆਪਣਾ ਅਰਥ ਜਿਹੜੇ 9 ਪਲੈਨਟ ਹੈਗੇ ਆਪਣੇ ਉਹ ਅਰਾਊਂਡ ਉਹਦੇ ਘੁੰਮਦੇ ਨੇ। ਸੋ ਆਪਣੀ ਪੁੱਛੀ ਜਾਂਦੀ ਹੈ ਉਰੇ ਓਵਨ ਗਲੈਕਸੀ, ਸੋ ਆਪਣੀ ਗਲੈਕਸੀ ਦਾ ਨਾਮ ਕੀ ਆ, ਮਿਲਕੀ ਵੇਵ, ਮਿਲਕੀ ਵੇ ਆਪਣੀ ਜਿਹੜੀ ਕਿ ਗਲੈਕਸੀ ਦਾ ਨਾਮ ਹੈਗਾ, ਜਿਹੜਾ ਕਿ ਇਹਨੂੰ ਪੰਜਾਬੀ ਦੇ ਵਿੱਚ ਇਹਨੂੰ ਆਕਾਸ਼ ਗੰਗਾ ਵੀ ਕਹਿ ਦਿੰਦੇ ਆ। ਪੰਜਾਬੀ ਦੇ ਵਿੱਚ ਇਹਨੂੰ ਆਕਾਸ਼ ਗੰਗਾ ਕਹਿ ਦਿੰਦੇ ਹੈਗੇ ਆਪਣੀ ਮਿਲਕੀ ਵੇਵ ਨੂੰ। ਓਕੇ, ਸੋ ਇਹਦੀ ਸ਼ੇਪ, ਇੱਕ ਇਹਦੀ ਸ਼ੇਪ ਵੀ ਪੁੱਛੀ ਜਾਂਦੀ ਹੈਗੀ ਕਿ ਇਹ ਕਿਸ ਸ਼ੇਪ ਦੇ ਵਿੱਚ ਆ। ਸੋ ਜਦੋਂ ਮੈਂ ਤੁਹਾਨੂੰ ਡਰਾ ਕਰਕੇ ਦਿਖਾਈ ਸੀ ਪਿਛਲੀ ਸਲਾਈਡ ਦੇ ਵਿੱਚ, ਜਦੋਂ ਮੈਂ ਤੁਹਾਨੂੰ ਮਿਲਕੀ ਵੇਵ ਡਰਾ ਕਰਕੇ ਦਿਖਾਈ ਸੀਗੀ, ਉਦੋਂ ਮੈਂ ਕੀ ਇੱਦਾਂ ਕੁਛ ਡਰਾ ਕਰਿਆ ਸੀ ਨਾ। ਸੋ ਇਹਨੂੰ ਆਪਾਂ ਕਹਿ ਦੇਣਾਗੇ ਸਪਾਇਰਲ ਸ਼ੇਪ। ਸੋ ਇਹਦੀ ਸ਼ੇਪ ਕਿਹੜੀ ਹੈਗੀ, ਸਪਾਇਰਲ ਸ਼ੇਪ ਹੈ ਇਹਦੀ। ਓਕੇ, ਸੋ ਇਹ ਕੁਸ਼ਚਨ ਹੋਇਆ ਆਪਣੀ ਗਲੈਕਸੀ ਕਿਹੜੀ ਹੈਗੀ, ਮਿਲਕੀ ਵੇ ਹੈਗੀ ਆਪਣੀ ਗਲੈਕਸੀ, ਠੀਕ ਹੈ, ਆਕਾਸ਼ ਗੰਗਾ, ਅਤੇ ਇਹਦੀ ਸ਼ੇਪ ਕਿਹੜੀ ਹੈਗੀ, ਇਹਦੀ ਸ਼ੇਪ ਹੈਗੀ ਆਪਣੀ ਸਪਾਇਰਲ ਸ਼ੇਪ ਦੀ, ਜਿਹੜੀ ਆਪਣੀ ਕਿ ਸਪਰਿੰਗ ਹੁੰਦੀ ਹੈ ਨਾ, ਸਪਰਿੰਗ ਵਾਂਗੂ ਇਹ ਘੁੰਮਦੀ ਜਾਂਦੀ ਹੈ ਸਪਾਇਰਲ ਸ਼ੇਪ ਦੇ ਵਿੱਚ ਆ। ਪਲੱਸ ਇੱਕ ਚੀਜ਼ ਮੈਂ ਤੁਹਾਨੂੰ ਹੋਰ ਉਰੇ ਲਿਖਾਈ ਸੀਗੀ, ਉਰੇ ਮੈਂ ਤੁਹਾਨੂੰ ਕਿਹਾ ਸੀਗਾ ਆਪਣੇ ਜਿਹੜੇ ਉਹਨੇ ਹਬਲ ਨੇ ਜਦੋਂ ਦੇਖਿਆ ਕਿ ਇੱਕ ਉਹਨੂੰ ਤਾਰਾ ਦਿਖਦਾ ਸੀ, ਇੱਕ ਉਹਨੂੰ ਕੀ ਦਿਖਦੀ ਸੀ, ਇੱਕ ਗਲੈਕਸੀ ਦਿਖਦੀ ਸੀਗੀ, ਉਹ ਗਲੈਕਸੀ ਨੂੰ ਉਹਨੇ ਤਾਰਾ ਸਮਝਿਆ ਅਤੇ ਬਾਅਦ ਦੇ ਵਿੱਚ ਉਹ ਦੂਰ ਹੁੰਦੀ ਗਈ। ਸੋ ਇਸ ਗਲੈਕਸੀ ਦਾ ਨਾਮ ਕੀ ਹੈਗਾ, ਜਿਹੜੀ ਆਪਣੇ ਅਰਥ ਦੇ ਸਭ ਤੋਂ ਨੀਅਰ ਗਲੈਕਸੀ ਆ ਉਹਦਾ ਨਾਮ ਕੀ ਆ। ਸੋ ਇਸ ਤਾਰੇ ਦਾ ਇੱਕ ਗਲੈਕਸੀ ਦਾ ਨਾਮ ਹੈਗਾ ਐਂਡਰੋਮੀਡਾ, ਇਸ ਗਲੈਕਸੀ ਦਾ ਨਾਮ ਆ ਐਂਡਰੋਮੀਡਾ। ਅਤੇ ਕੁਸ਼ਚਨ ਕੀ ਫਰੇਮ ਹੁੰਦਾ ਹੈਗਾ ਕਿ ਜਿਹੜੀ ਆਪਣੀ ਓਵਨ ਗਲੈਕਸੀ ਹੈਗੀ, ਮਿਲਕੀ ਵੇਵ ਗਲੈਕਸੀ ਆ, ਮਿਲਕੀ ਵੇਵ ਗਲੈਕਸੀ ਦੇ ਸਭ ਤੋਂ ਨੇੜੇ ਜਿਹੜੀ ਗਲੈਕਸੀ ਆ ਉਹਦਾ ਨਾਮ ਕੀ ਆ। ਸੋ ਨੀਅਰੈਸਟ ਗਲੈਕਸੀ, ਸੋ ਤੁਹਾਡੇ ਕੋਲ ਸੈਕਿੰਡ ਕੁਸ਼ਚਨ ਕੀ ਫਰੇਮ ਹੁੰਦਾ, ਨੀਅਰੈਸਟ ਗਲੈਕਸੀ। ਨੀਅਰੈਸਟ ਗਲੈਕਸੀ ਕਿ ਜਿਹੜਾ ਆਪਣੀ ਗਲੈਕਸੀ ਆ ਉਸ ਗਲੈਕਸੀ ਦੇ ਸਭ ਤੋਂ ਨੇੜੇ ਜਿਹੜੀ ਗਲੈਕਸੀ ਆ ਉਹਦਾ ਨੇਮ ਕੀ ਆ, ਉਸਦਾ ਨੇਮ ਆ ਐਂਡਰੋਮੀਡਾ, ਐਂਡਰੋਮੀਡਾ। ਜਿਹੜੀ ਆਪਣੀ ਧਰਤੀ ਦੇ ਨੇੜੇ ਜਿਹੜੀ ਗਲੈਕਸੀ ਆ ਉਹਦਾ ਨੇਮ ਆ ਐਂਡਰੋਮੀਡਾ।
यही क्वेश्चन आ। इस तो बाहर थोड़े तो अपना यूनीवर्स के कोई क्वेश्चन फ्रेम नहीं होगा, चार तो पाँच क्वेश्चन आ। अगर तुम सारा कुछ जिहड़ा भी मैं समझाया तुम सब कुछ भुल जाओ, बस तुम ये चीज़ा देख लो जिहड़ा मैं तुम्हें पढ़ाया ये सब कुछ भुल जाओ, बस आ चार पाँच जिहड़े मैं तुम्हें क्वेश्चन लिखाए हैं ना तुम यही याद कर लियो, तुहाडी जिहड़े कि मसला तुहाडा हल हो जाऊगा, तुहाडे जिहड़े कि क्वेश्चन आ सॉल्व हो जाएंगे। अपनी ओवन गलैक्सी कि हैगी किस शेप दे विच हैगी, प्लस अपनी जिहड़ी कि सब तो नीयर कि हैगी, ਕਿਹੜੀ ਥਿਊਰੀ ਦੇ ਨਾਲ ਇਹ ਪ੍ਰੂਫ ਹੁੰਦੀ ਹੈਗੀ, ਕਿਹਨੇ ਥਿਊਰੀ ਦਿੱਤੀ ਹੈਗੀ, ਕਦੋਂ ਦਿੱਤੀ ਹੈਗੀ, ਅਤੇ ਆਪਣੀ ਇਹ ਪ੍ਰੂਫ ਕਿਹਨੇ ਕੀਤੀ ਹੈ। ਇਹ ਪੰਜ ਤੋਂ ਛੇ ਕੁਸ਼ਚਨ ਸੋਲਵ ਕਰ ਲਓ, ਆਪਣੇ ਜਿਹੜਾ ਕਿ ਆਪਣਾ ਮਸਲਾ ਹੱਲ ਹੋ ਜਾਊਗਾ ਯੂਨੀਵਰਸ ਵਾਲਾ। ਓਕੇ, ਸੋ ਹੁਣ ਆਪਾਂ ਫਸਟ ਸਲਾਈਡ ਦੇ ਵਿੱਚ ਆਉਂਦੇ ਹੈਗੇ। सो देखो जो आप फस्ट स्लाइड खोलते हैं, सो फस्ट स्लाइड के आप देखिए फस्ट स्लाइड के मैं तुम्हें कहा कि आप पहला तो पढ़ा यूनीवर्स बारे, यूनीवर्स की फॉर्मेशन आपको पता लग गई बिग बैंग थ्योरी ना। तो सैकेंड आप क्या गलैक्सी, गलैक्सी के आप दो क्वेश्चन अपने को आते अपनी गलैक्सी कि शेप के प्लस अपनी सब तो नेड़ी गलैक्सी कि। ओके, इस तो बार कुछ नहीं आता। हूँ अपने ये दो टॉपिक है जेडे कि अपने फिनिश हो गए, ठीक है। सो थर्ड अपना सब तो मेन अपना होगा सोलर सिस्टम, क्योंकि सोलर सिस्टम यूनीवर्स का सब तो मेन हैगा, उहदे विच ही अपने प्लैनेट आउणगे, अपनी अर्थ होगी, प्लस अपनी अर्थ किस अपनी किवें अपनी अर्थ मूवमेंट करती हैगी, रोटेशन देखांगे, रेवोल्यूशन देखांगे, डे एंड नाइट देखांगे, सारा कुछ तुहाडा सोलर सिस्टम विच आजूगा। प्लस अपना रैड प्लैनेट किनू कहा जाता गा, ब्लू प्लैनेट किनू कहा जाएगा, सब तो नेड़े प्लैनेट किहड़ा गा, सब तो दूर प्लैनेट किहड़ा गा, ठीक है। तो अपनी जिहड़ी कि जिहड़ा सन आ सन की जी धरती तो आन तक की जी स्पीड हैगी अर्थ लाइट की, वह स्पीड किन्ने मिनटों के पहुँच जाती है, ये सारा कुछ आप सोलर सिस्टम के कल वाले टॉपिक के देखा। सो नैक्सट वीडियो बन लई अपने चैनल में सबसक्राइब करो, वॉच करो। ओके, थैंक यू सो मच।